Good morning, students. We already start chapter number 5, rocks and minerals. We have already discussed up to page number 43, igneous rocks and its type like intrusive and extrusive. These types of rock we will discuss in a previous video. So today we will discuss about a sedimentary rock. Sedimentary means ਸਾਡੇ ਕੋਲ ਥੱਲੇ ਇੱਕ layer ਜਿਹੜੀ ਹੈ settle down ਹੋਣਾ, ਉਹਨਾਂ type ਦੀਆਂ ਉਸ type ਦੀਆਂ ਜਿਹੜੀਆਂ rocks form ਹੁੰਦੀਆਂ that are called sedimentary rocks. So the earth's surface is constantly being eroded, मतलब कि soil erosion होती रहती है साढ़े को earth surface दे. So this means that the rocks are broken into smaller pieces by wind, water and ice. So ਇਹਦੇ ਕਰਕੇ ਕਿਤੇ ਨਾ ਕਿਤੇ ਸਾਡੇ ਕੋਲ ਜਿਹੜੇ ਰੌਕਸ ਨੇ ਉਹ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਸਮॉल ਪੀਸਸ ਦੇ ਵਿੱਚ ਸਾਡੇ ਕੋਲ ਡਿਸੋਸ਼ੀਏਟ ਹੁੰਦੀਆਂ ਨੇ ਵਿਦ ਦੀ ਹੈਲਪ ਆਫ wind, water and ice. So these small pieces of rock turn into pebbles, ਗ੍ਰੈਵਲ, ਸੈਂਡ, ਕਲੇ. ਸੋ ਛੋਟੇ ਛੋਟੇ ਪੱਥਰਾਂ ਦੇ ਵਿੱਚ, ਬਜਰੀ ਦੇ ਵਿੱਚ, ਰੇਤੇ ਦੇ ਵਿੱਚ ਅਤੇ ਕਲੇ ਦੇ ਵਿੱਚ ਸਾਡੇ ਕੋਲ ਚੇਂਜ ਹੁੰਦੇ ਜਾਂਦੇ ਨੇ. ਸੋ ਐਂਡ ਟੈਂਬਲ ਡਾਊਨ ਰੀਵਰਸ ਐਂਡ ਸਟਰੀਮ, ਜਿੱਥੇ ਵੀ ਸਾਡੇ ਕੋਲ ਪਾਣੀ ਵਗੈਰਾ ਵਗਦਾ ਰਹਿੰਦਾ ਉਹ ਸਾਡੇ ਕੋਲ ਜਿਹੜੇ ਉਹਨਾਂ ਦੀ ਲੋਅਰ ਲੇਅਰ ਆ ਜਾਂ ਬਾਟਮ ਆ ਉਹਦੇ 'ਤੇ ਸਾਡੇ ਕੋਲ ਸੈਟਲ ਡਾਊਨ ਹੋ ਜਾਂਦੇ ਨੇ. ਸੋ ਦੇ ਪਾਈਲ ਅਪ ਇਨਟੂ ਅ ਥਿਕ ਲੇਅਰ, ਹੌਲੀ ਹੌਲੀ ਜਦੋਂ ਇਕੱਠੇ ਹੁੰਦੇ ਨੇ ਔਨ ਦੀ ਬਾਟਮ ਆਫ ਦੀ ਵਾਟਰ ਬੋਡੀਜ਼. ਸੋ ਸਾਡੇ ਕੋਲ ਜਿਹੜੀ ਬਾਟਮ 'ਤੇ ਸਾਡੇ ਕੋਲ ਰਿਵਰਸ ਜਾਂ ਵਾਟਰ ਬੋਡੀਜ਼ ਜਾਂ ਓਸ਼ੀਨਸ ਦੇ ਥੱਲੇ ਸਾਡੇ ਕੋਲ ਮੋਟੀ ਜਿਹੀ ਲੇਅਰ ਫੋਰਮ ਕਰ ਲੈਂਦੇ. ਸੋ ਓਵਰ ਲੌਂਗ ਪੀਰੀਅਡ these pieces become pressed together. ਸੋ ਇੱਕ ਦੂਜੇ ਦੇ ਉੱਪਰ ਪ੍ਰੈਸ਼ਰ ਅਪਲਾਈ ਕਰਦੇ ਨੇ and form a solid rock. These are called sedimentary rock. Sedimentary rocks ਦਾ ਮਤਲਬ ਸਾਡੇ ਕੋਲ ਜਿਹੜੇ ਛੋਟੇ ਛੋਟੇ ਪੱਥਰ ਜਾਂ ਬਜਰੀ ਜਾਂ ਰੇਤਾ, ਕਲੇ ਜਦੋਂ ਇਕੱਠੀ ਹੁੰਦੀ ਰਹਿੰਦੀ ਹੈ ਪਾਣੀ ਦੇ ਨਾਲ ਵਗਦੀ ਹੈ. ਸੋ ਕਿਤੇ ਨਾ ਕਿਤੇ ਸਾਡੇ ਕੋਲ ਉਹਨਾਂ ਦੀ ਜਿਹੜੀ ਲੇਅਰ ਇੱਕ ਮੋਟੀ ਸਾਰੀ ਲੇਅਰ ਫੋਰਮ ਹੋ ਜਾਂਦੀ ਹੈ ਜਿਹੜੀ ਕਿ ਇੱਕ ਦੂਜੇ ਨੂੰ ਪ੍ਰੈਸ ਕਰਦੀ ਹੈ ਅਤੇ ਇੱਕ ਬਹੁਤ ਵੱਡੀ ਸੋਲਿਡ ਰੌਕ ਦੇ ਫੋਰਮ ਦੇ ਵਿੱਚ ਸਾਡੇ ਕੋਲ ਆਈਸੋਲੇਟ ਹੋ ਜਾਂਦੀ ਹੈ. ਦੈਟ ਇਜ਼ ਕਾਲਡ ਸੈਡੀਮੈਂਟਰੀ ਰੌਕ. ਸੋ ਮੋਸਟ ਸੈਡੀਮੈਂਟਰੀ ਰੌਕਸ ਫੋਰਮ ਅੰਡਰ ਵਾਟਰ. ਮੋਸਟਲੀ ਜਿਹੜੀਆਂ ਸੈਡੀਮੈਂਟਰੀ ਰੌਕਸ ਨੇ ਉਹ ਸਾਡੇ ਕੋਲ ਬਾਟਮ ਆਫ ਦੀ ਰਿਵਰਸ, ਓਸ਼ੀਨਸ ਦੇ ਬਾਟਮ ਦੇ ਵਿੱਚ, ਜਾਣੀ ਕਹਿ ਲਓ ਕਿ ਵਾਟਰ ਬਾਡੀਜ਼ ਦੇ ਵਿੱਚ ਸਾਡੇ ਕੋਲ ਫੋਰਮ ਹੁੰਦੀਆਂ ਨੇ. ਉਹਦੇ ਜਿਹੜਾ ਸਾਡੇ ਕੋਲ ਤਲਾ ਹੁੰਦਾ ਉਹਦੇ ਵਿੱਚ ਫੋਰਮ ਹੁੰਦੀਆਂ ਨੇ. ਸੋ ਐਗਜ਼ਾਮਪਲਸ ਕੀ ਨੇ? ਸੈਂਡਸਟੋਨ, ਰੇਤੇ ਦੀ ਜਿਹੜੀ ਸਾਡੇ ਕੋਲ ਚਟਾਨ ਜੀ ਬਣਦੀ ਹੈ. ਸੋ ਥੀਸ ਕਾਮਨ ਰੌਕਸ ਆਰ ਫੋਰਮਡ ਫਰੋਮ ਦੀ ਗ੍ਰੇਨਸ ਆਫ ਸੈਂਡ ਪ੍ਰੈਸ ਟੂਗੈਦਰ ਟਾਈਟਲੀ. ਛੋਟੇ ਛੋਟੇ ਜਿਹੜੇ ਰੇਤੇ ਦੇ ਟੁਕੜੇ ਨੇ ਉਹਨਾਂ ਤੋਂ ਸਾਡੇ ਕੋਲ ਇਕੱਠੀ ਹੋ ਜਾਂਦੀ ਹੈ. ਕਈ ਵਾਰੀ ਤੁਸੀਂ ਦੇਖਿਆ ਹੋਣਾ ਆਲੇ ਦੁਆਲੇ ਤੁਹਾਡੇ ਕੋਲ ਜਿਹੜੇ ਵਾਟਰ ਸਟਰੀਮਸ ਜਾਂਦੀਆਂ ਨੇ, ਵਾਟਰ ਬਾਡੀਜ਼, ਜਿਵੇਂ ਸੂਆ ਹੋ ਗਿਆ, ਨਹਿਰ ਹੋ ਗਈ, ਉਹ ਜਦੋਂ ਸੁੱਕ ਜਾਂਦੀਆਂ ਤਾਂ ਰੇਤੇ ਦੇ ਛੋਟੇ ਛੋਟੇ ਢੇਰ ਲੱਗੇ ਹੁੰਦੇ. ਸੋ ਦੈਟ ਆਰ ਕਾਲਡ ਸੈਂਡਸਟੋਨਸ. ਸੋ ਦੇ ਆਰ ਫੋਰਮਡ ਫਰੋਮ ਦੀ ਸੈਂਡ ਔਨ ਬੀਚਿਸ ਐਂਡ ਰਿਵਰ ਬੈਡਸ, ਸੈਂਡ ਡਿਊਨਸ. ਸੋ ਕਈ ਵਾਰੀ ਤੁਸੀਂ ਦਰਿਆ ਵਗੈਰਾ ਦੇ ਜੇ ਕੰਢੇ ਕਈ ਵਾਰ ਰਿਵਰਸ 'ਤੇ ਘੁੰਮਣ ਗਏ ਹੋ ਤਾਂ ਦਰਿਆ ਦੇ ਆਲੇ ਦੁਆਲੇ ਜਿਹੜੀ ਸਾਡੇ ਕੋਲ ਉਹਦੇ ਜਿਹੜਾ ਕਹਿ ਲਓ ਕਿ ਫੋਰਮਡ ਹੁੰਦੀ ਹੈ ਬੀਚਿਸ ਦੇ ਉੱਪਰ, ਰਿਵਰ ਬੈਡਸ ਦੇ ਉੱਪਰ ਰੇਤਾ ਸਾਡੇ ਕੋਲ ਇਕੱਠਾ ਹੋ ਜਾਂਦਾ. ਸੋ ਸੈਂਡਸਟੋਨਸ ਆਰ ਯੂਜ਼ਲੀ ਮੇਡ ਅਪ ਆਫ ਮਿਨਰਲ ਕੁਆਰਟਜ਼. It is used to countertops, tiles, concrete, place sand in making buildings. ਸੋ ਇਹ ਉਸ ਪਰਪਸ ਲਈ ਯੂਜ਼ ਕੀਤਾ ਜਾਂਦਾ. ਸੋ ਇਨ ਇੰਡੀਆ ਸਾਡੇ ਕੋਲ ਕਾਫੀ ਸਾਰੀਆਂ ਫੇਮਸ ਹਿਸਟੋਰੀਕਲ ਬਿਲਡਿੰਗਸ ਨੇ ਜਿਹੜੀਆਂ ਸੈਂਡਸਟੋਨ ਦੀਆਂ ਬਣੀਆਂ. ਫੋਰ ਐਗਜ਼ਾਮਪਲ ਸਾਡੇ ਕੋਲ ਜਿਹੜਾ ਹਵਾ ਮਹਿਲ ਹੈ ਰਾਜਸਥਾਨ ਦੇ ਵਿੱਚ, ਉਹ ਸੈਂਡਸਟੋਨ ਦੀ ਹੈਲਪ ਦੇ ਨਾਲ ਸਾਡੇ ਕੋਲ ਬਣਿਆ ਹੋਇਆ. ਸੋ ਸਾਡੇ ਕੋਲ ਇੱਕ ਟਾਈਪ ਹੈ ਸੈਂਡਸਟੋਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਛੋਟੇ ਛੋਟੇ ਗ੍ਰੇਨਸ ਆਫ ਸੈਂਡਸ ਜਦੋਂ ਟਾਈਟਲੀ ਪੈਕਡ ਹੋ ਜਾਂਦੇ ਉਹਨਾਂ ਨੂੰ ਅਸੀਂ ਸੈਂਡਸਟੋਨ ਕਹਿੰਦੇ ਹਾਂ. ਨੈਕਸਟ ਸਾਡੇ ਕੋਲ ਲਾਈਮਸਟੋਨ. ਇਹ ਸਾਡੇ ਕੋਲ ਛੋਟੇ ਛੋਟੇ ਪੀਸਿਸ ਹੁੰਦੇ ਨੇ ਸ਼ੈਲ ਜਿਹੜੇ ਡੈਡ ਸੀ ਆਫ ਐਨੀਮਲਸ ਕੈਟ ਕੰਪਰੈਸ. ਸੋ ਮੋਸਟ ਲਾਈਮਸਟੋਨ ਇਜ਼ ਕਰਸਡ ਐਂਡ ਯੂਜ਼ਡ ਐਜ਼ ਦੀ ਕੰਸਟਰਕਸ਼ਨ ਮਟੀਰੀਅਲ. ਇਹਦੇ ਤੋਂ ਹੀ ਅਸੀਂ ਜਿਹੜਾ ਸੀਮੈਂਟ ਵਗੈਰਾ ਬਣਾਉਂਦੇ ਹਾਂ, ਜਿਸੋਂ ਇਹਨੂੰ ਕਰਸ਼ ਕਰਕੇ ਚੰਗੀ ਤਰ੍ਹਾਂ ਕੰਸਟਰਕਸ਼ਨ ਮਟੀਰੀਅਲ ਲਈ ਯੂਜ਼ ਕਰਦੇ ਹਾਂ. ਕੰਗਲੋਮੈਰੇਟ, ਇਹ ਸਾਡੇ ਕੋਲ ਸੈਂਡ ਅਤੇ ਰਾਊਂਡਡ ਜਿਹੜੇ ਪਬਲਸ ਨੇ ਉਹ ਪ੍ਰੈਜ਼ੈਂਟ ਹੁੰਦੇ ਨੇ, ਸੀਮੈਂਟਡ ਟੂਗੈਦਰ ਇਕੱਠੇ ਹੁੰਦੇ ਨੇ. ਸੋ ਇਹ ਵੀ ਕੰਸਟਰਕਸ਼ਨ ਵਰਕ ਲਈ ਸਾਡੇ ਕੋਲ ਯੂਜ਼ ਕੀਤੇ ਜਾਂਦੇ ਆ ਜਾਂ ਔਰਨਾਮੈਂਟਸ ਨੂੰ ਪੋਲਿਸ਼ ਕਰਨ ਲਈ ਯੂਜ਼ ਕੀਤੇ ਜਾਂਦੇ ਆ. ਸ਼ਾਲ, ਇਹ ਸਾਡੇ ਕੋਲ ਇਟ ਇਜ਼ ਫੋਰਮਡ ਫਰੋਮ ਦੀ ਮਡ ਔਰ ਕਲੇ ਹੈਜ਼ ਬਿਨ ਪ੍ਰੈਸ ਟੂਗੈਦਰ. ਜਦੋਂ ਸਾਡੇ ਕੋਲ ਜਿਹੜੀ ਕਿਚੜ ਜਿਹਨੂੰ ਕਹਿ ਦਿੰਦੇ ਜਾਂ ਕਲੇ ਜਿਹੜੀ ਇਕੱਠੀ ਇੱਕ ਦੂਜੇ 'ਤੇ ਪ੍ਰੈਸ਼ਰਾਈਜ਼ ਕਰਦੇ ਆ. ਸੋ ਸੀਲਸ ਆਰ ਕਰਸਡ and mixed with water to produce clay and that can be used for variety of objects. ਉਹਨਾਂ ਤੋਂ ਅਸੀਂ ਕਾਫੀ ਸਾਰੀਆਂ ਚੀਜ਼ਾਂ ਵਗੈਰਾ ਬਣਾਉਂਦੇ ਜਿਵੇਂ ਸਟੈਚੂਜ਼ ਹੋ ਗਏ, ਸਾਡੇ ਕੋਲ ਬ੍ਰਿਕਸ ਹੋ ਗਈਆਂ, ਸੀਮੈਂਟ ਹੋ ਗਿਆ. ਸੋ ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਜਿਹੜੀਆਂ ਹੈਗੀਆਂ ਉਹ ਸਾਡੇ ਕੋਲ ਸਟੈਚੂਜ਼ ਵਗੈਰਾ ਜਿਹੜੇ ਹੈਗੇ ਉਹ ਇਹਨਾਂ ਦੇ ਬਣਦੇ ਨੇ. ਉਸ ਤੋਂ ਅੱਗੇ ਮੈਟਾਮੋਰਫਿਕ ਰੌਕਸ. ਦੀ ਮੈਟਾਮੋਰਫਿਕ ਰੌਕਸ comes from Greek word change and form. ਇਹ ਸਾਡੇ ਕੋਲ ਮੈਟਾਮੋਰਫਿਕ ਰੌਕਸ ਦਾ ਮੈਟਾਮੋਰਫਿਕ ਦਾ ਮੀਨਸ ਹੈ. ਸੋ ਮੈਟਾਮੋਰਫਿਕ ਰੌਕਸ ਜਿਹੜੀਆਂ ਨੇ ਉਹ ਸਾਡੇ ਕੋਲ ਕੀ ਹੈ? ਸਾਡੇ ਕੋਲ ਕੰਗਲੋਮੈਰੇਟ ਸਟੋਨ ਕਲੌਕ ਹੈ. ਇਹ ਸ਼ੈਲ ਰੌਕਸ ਨੇ ਜਿਹੜੇ ਪੱਥਰ ਵਗੈਰਾ ਸਾਡੇ ਕੋਲ ਛੋਟੇ ਛੋਟੇ ਟੁਕੜੇ ਜਿਹੜੇ ਕਹਿੰਦੇ ਨੇ ਡਿਜ਼ਾਈਨ ਦੇ ਫੋਰਮ ਦੇ ਵਿੱਚ ਬਣਦੇ ਨੇ. ਸੋ ਨੈਕਸਟ ਸਾਡੇ ਕੋਲ ਮੈਟਾਮੋਰਫਿਕ ਰੌਕਸ ਨੇ. ਇਹ ਡੀਪ ਇਨ ਦਾ ਅਰਥ ਵੇਅਰ ਹਾਈ ਟੈਂਪਰੇਚਰ ਐਂਡ ਪ੍ਰੈਸ਼ਰ ਕਾਜ਼ ਵਨ ਟਾਈਮ ਆਫ ਰੌਕਸ ਚੇਂਜ ਇਨਟੂ ਅਨਦਰ ਟਾਈਪ ਆਫ ਰੌਕ. ਜਦੋਂ
अर्थ साडे को अर्थ क्रस्ट दे विच हाई टैंपरेचर हुंदा, हाई प्रैशर हुंदा, जिहदे करके एक रॉक सैकेंड टाइप दी रॉक दे विच चेंज हो जाती है। तो वो जिहड़ी हीट आ वो कित्थों मिलदी है? मैगमा तो साडे को मिलदी है। हीट कम्स फ्रॉम मैगमा। दी प्रैशर कम्स फ्रॉम दी लेयर्स ऑफ रॉक पाइल्ड ऑन टॉप ऑफ ईच अदर। एक दूजे उपर प्रैशराइज अप्लाई करती हैं। दी लेयर्स ऑन दी बॉटम गेट स्क्वीज्ड, वो सुंगड़ जाती है साडे को। सो दिक्कर दी लेयर वो करके साडे को मोर प्रैशर देयर इज। So if we squeeze and heat a rock for a million of years, it can turn into new kind of rock. So ਸਾਡੇ ਕੋ ਜੇ ਹਾਈ ਟੈਂਪਰੇਚਰ ਤੇ ਪ੍ਰੈਸ਼ਰ ਦੇ ਨਾਲ ਇੱਕ ਨਵੀਂ ਰੌਕ ਦੇ ਵਿੱਚ ਚੇਂਜ ਹੋ ਜਾਂਦੀ ਹੈ। ਫੋਰ ਐਗਜ਼ਾਮਪਲ ਮਾਰਬਲ ਜਿਹਨੂੰ ਆਪਾਂ ਪੱਥਰ ਕਹਿ ਦਿੰਦੇ ਹਾਂ, ਲਾਈਮਸਟੋਨ ਤੋਂ obtain ਹੁੰਦਾ, ਜਿਹੜਾ ਕਿ ਅਸੀਂ ਵੇਰੀਅਸ ਪਰਪਸ ਲਈ, ਸਟੈਚੂ ਬਣਾਉਣ ਲਈ, ਫਲੋਰਿੰਗ ਟਾਈਲਸ ਦੇ ਤੌਰ 'ਤੇ ਯੂਜ਼ ਕਰਦੇ ਹਾਂ। ਉਸ ਤੋਂ ਬਿਨਾਂ ਔਰਨਾਮੈਂਟਸ ਬਣਾਉਣ ਦੇ ਲਈ ਯੂਜ਼ ਕੀਤਾ ਜਾਂਦਾ। ਅੱਗੇ ਹੈ ਸਲੇਟ। ਇਹ ਸਾਡੇ ਕੋਲ ਸ਼ਾਲ ਤੋਂ ਬਣਦੀ ਹੈ, ਜਿਹੜੀ ਅਸੀਂ ਸੈਡੀਮੈਂਟਰੀ ਰੌਕਸ ਤੋਂ ਪੜ੍ਹੇ ਹੋਏ ਉਹਨਾਂ ਦੇ ਵਿੱਚ ਸ਼ੈਲ ਟਾਈਪ ਹੈ ਸਾਡੇ ਕੋਲ ਐਗਜ਼ਾਮਪਲ। ਸੋ ਇਹ ਰੌਕਸ ਨੂੰ ਅਸੀਂ ਸਪਲਿਟ ਕਰਦੇ ਹਾਂ ਫਲੈਟ ਲੇਅਰਸ ਦੇ ਵਿੱਚ, ਅਤੇ ਬ੍ਰਿਕਸ ਵਗੈਰਾ ਜਾਂ ਸੀਮੈਂਟ ਬਣਾਉਣ ਦੇ ਲਈ ਯੂਜ਼ ਕਰਦੇ ਹਾਂ। ਉਸ ਤੋਂ ਅੱਗੇ ਜਨੇਸਿਸ। ਇਹ ਸਾਡੇ ਕੋਲ ਗਰਨਾਈਟ ਤੋਂ ਫੋਰਮ ਹੁੰਦੀ ਹੈ। ਇਹ ਸਾਡੇ ਕੋਲ ਲਾਈਟ ਅਤੇ ਡਾਰਕ ਬੈਂਡਸ ਇਹਦੇ ਸਾਡੇ ਕੋਲ ਫੋਰਮ ਹੁੰਦੇ ਨੇ, ਜਿਵੇਂ ਆ ਸਾਡੇ ਕੋਲ ਡਾਇਗਰਾਮਸ ਦੇ ਵਿੱਚ ਦਿਖਾਇਆ ਹੋਇਆ ਤਾਜ ਮਹਿਲ ਹੈ ਜਿਹੜਾ ਵਾਈਟ ਮਾਰਬਲ ਤੋਂ ਬਣਿਆ ਹੋਇਆ। ਕਰਸਟ ਕੁਆਰਜ਼ਾਈਟ ਅੰਡਰ ਰੇਲ ਰੋਡ ਟਰੈਕ। ਸੋ ਰੇਲਵੇ ਟਰੈਕਸ ਦੇ ਜਿਹੜੇ ਥੱਲੇ ਆ ਸਾਡੇ ਕੋਲ ਹੈਗੇ ਨੇ, ਉਹਨਾਂ ਨੂੰ ਕੁਆਜ਼ਾਈਟ ਬੋਲਦੇ ਆ। ਸੋ ਇਸ ਸੈਂਡਸਟੋਨ ਜਿਹੜੇ ਰਿਚ ਇਨ ਕੁਆਰਟਸ ਹੁੰਦੇ ਨੇ ਉਹ ਤੋਂ ਫੋਰਮ ਹੁੰਦੇ, ਹਾਰਡ ਹੁੰਦੇ ਆ। ਸਾਡੇ ਕੋਲ ਵੈਦਰ ਦਾ ਕੋਈ ਸਾਡੇ ਕੋਲ ਇਹਨਾਂ ਦੇ ਉੱਪਰ ਇਫੈਕਟ ਨਹੀਂ ਪੈਂਦਾ ਕਿ ਨਾ ਇਹ ਕੰਪਰੈਸਡ ਹੁੰਦੇ ਨੇ ਨਾ ਇਹ ਐਕਸਪੈਂਡ ਹੁੰਦੇ ਨੇ। ਸੋ ਇਟ ਇਜ਼ ਯੂਜ਼ਡ ਇਨ ਗਲਾਸ ਫॉर ਮੇਕਿੰਗ ਜੁਐਲਰੀ ਐਂਡ ਔਰਨਾਮੈਂਟਸ। ਆਲਸੋ ਸੈਰਾਮਿਕ ਇੰਡਸਟਰੀ ਐਜ਼ ਅ ਰॉ ਮਟੀਰੀਅਲ, ਕੱਚੇ ਤੌਰ 'ਤੇ ਯੂਜ਼ ਕੀਤਾ ਜਾਂਦਾ। ਉਸ ਤੋਂ ਅੱਗੇ ਹੈ ਰਾਜੇ ਸਾਡੇ ਕੋਲ ਮਿਨਰਲਸ। ਸੋ ਮਿਨਰਲਸ ਕੀ ਨੇ? ਸੋ ਵਟ ਆਰ ਸਮ ਮਿਨਰਲਸ ਫਾਊਂਡ ਇਨ ਡਿਫਰੈਂਟ ਪਾਰਟਸ ਆਫ ਇੰਡੀਆ। ਸੋ ਫਾਈਂਡ ਆਊਟ। ਇਹ ਸਾਡੇ ਕੋਲ ਵੈਬਸਾਈਟ ਹੈ ਜਿਹਦੇ ਤੋਂ ਸਾਨੂੰ ਪਤਾ ਲੱਗਦਾ ਕਿੱਥੇ ਕਿੱਥੇ ਇੰਡੀਆ ਦੇ ਵਿੱਚ ਮਿਨਰਲਸ ਨੇ। ਸੋ ਮਿਨਰਲਸ ਸਾਡੇ ਕੋਲ ਕੀ ਨੇ? ਦੀਜ਼ ਆਰ ਦੀ ਕੈਮੀਕਲ ਸਬਸਟੈਂਸ ਫਾਊਂਡ ਇਨ ਅਰਥ ਕਰਸਟ। ਸੋ ਅਰਥ ਕਰਸਟ ਦੇ ਵਿੱਚੋਂ ਸਾਨੂੰ ਮਿਲਦੇ ਨੇ ਮਿਨਰਲਸ। ਸੋ ਦੇ ਆਰ ਸਬਸਟੈਂਸ ਦੈਟ ਮੇਕ ਆਲ ਡਿਫਰੈਂਟ ਕਾਈਂਡਸ ਆਫ ਰੌਕਸ, ਜਿਹਦੇ ਤੋਂ ਅਲੱਗ-ਅਲੱਗ ਸਾਡੇ ਕੋਲ ਰੌਕਸ ਬਣਦੀਆਂ ਨੇ। ਸੋ ਮਿਨਰਲਸ ਫਾਰਮ ਡਿਊ ਟੂ ਨੈਚੁਰਲ ਪ੍ਰੋਸੈਸ ਵਿਦਨ ਦੀ ਅਰਥ ਕਰਸਟ, ਦੇ ਆਰ ਨਾਟ ਮੇਡ ਬਾਏ ਹਿਊਮਨ। ਸੋ ਹਿਊਮਨ ਹੀ ਇਹਨਾਂ ਨੂੰ ਫਾਰਮ ਕਰ ਸਕਦਾ, ਕਿਉਂਕਿ ਕਾਫੀ ਸਾਲ ਮਿਲੀਅਨਸ ਆਫ ਈਅਰ ਟੂ ਮੇਕ ਦੀ ਮਿਨਰਲਸ ਇਨ ਦੀ ਅਰਥ ਕਰਸਟ। ਸੋ ਅਰਥ ਕਰਸਟ ਦੇ ਵਿੱਚ ਧਰਤੀ ਦੇ ਅੰਦਰ ਸਾਡੇ ਕੋਲ ਬਣਦੇ ਨੇ। ਸੋ ਆਕਸੀਜਨ ਇਜ਼ ਅ ਮੇਜਰ ਪਾਰਟ ਆਫ ਮੈਨੀ ਮਿਨਰਲਸ। ਸੋ ਆਕਸੀਜਨ ਕਿਤੇ ਨਾ ਕਿਤੇ ਇਨ ਦੀ ਫਾਰਮ ਆਫ ਆਕਸਾਈਡ, ਸਲਫਾਈਡ, ਸਲਫਰ ਡਾਈਆਕਸਾਈਡ, ਟ੍ਰਾਈਆਕਸਾਈਡ ਦੀ ਫਾਰਮ ਦੇ ਵਿੱਚ ਸਾਡੇ ਕੋਲ ਪ੍ਰੈਜ਼ੈਂਟ ਹੁੰਦੀ ਹੈ। ਸੋ ਮਿਨਰਲਸ ਕੰਟੇਨ ਆਕਸੀਜਨ ਮੇਕ ਅਪ ਆਫ ਆਲਮੋਸਟ ਹਾਫ ਆਫ ਦੀ ਅਰਥ ਕਰਸਟ। ਸੋ ਸਾਡੇ ਕੋਲ ਜੇ ਅਰਥ ਕਰਸਟ 'ਚ ਅਸੀਂ ਗੱਲ ਕਰੀਏ, ਸਭ ਤੋਂ ਜ਼ਿਆਦਾ ਅਬੰਡੈਂਸ ਕਿਹੜੇ ਐਲੀਮੈਂਟ ਦੀ ਪ੍ਰੈਜ਼ੈਂਟ ਹੈ? ਆਕਸੀਜਨ ਦੀ ਸਾਡੇ ਕੋਲ ਮਿਨਰਲਸ ਦੇ ਵਿੱਚ ਪ੍ਰੈਜ਼ੈਂਟ ਹੈ। ਕਲੀਅਰ। ਉਸ ਤੋਂ ਅੱਗੇ ਸਾਡੇ ਕੋਲ ਕੁਆਰਟਜ਼, ਫੈਲਸਪੇਅਰ, ਮਾਈਕਾ, ਇਹ ਕਾਮਨ ਮਿਨਰਲਸ ਨੇ। ਸੋ ਮੈਨੀ ਰੌਕਸ ਆਰ ਮੇਡ ਅਪ ਆਫ ਦੀਜ਼ ਕਾਮਨ ਮਿਨਰਲਸ। ਕਾਫੀ ਸਾਰੀਆਂ ਸਾਡੀਆਂ ਰੌਕਸ ਨੇ, ਚਟਾਨਾਂ ਨੇ, ਉਹ ਸਾਡੇ ਕੋਲ ਇਹਨਾਂ ਮਿਨਰਲਸ ਦੀਆਂ ਬਣੀਆਂ ਹੁੰਦੀਆਂ ਨੇ। ਸੋ ਸਮ ਮਿਨਰਲਸ ਆਰ ਰੇਅਰ ਐਂਡ ਐਕਸਪੈਂਸਿਵ, ਬਹੁਤ ਘੱਟ ਅਮਾਊਂਟ ਦੇ ਵਿੱਚ ਅਵੇਲੇਬਲ ਨੇ ਅਤੇ ਐਕਸਪੈਂਸਿਵ ਹੁੰਦੀਆਂ। ਦੇ ਆਰ ਕਾਲਡ ਜੈਮਸ। ਸੋ ਡਾਇਮੰਡ, ਰੂਬੀਜ਼, ਐਮਰਲਡਸ ਆਰ ਗੁੱਡ ਐਗਜ਼ਾਮਪਲ ਆਫ ਸੱਚ ਮਿਨਰਲ। ਸੋ ਡਾਇਮੰਡ ਵੀ ਸਾਡੇ ਕੋਲ ਮਹਿੰਗਾ ਹੈ, ਰੂਬੀਜ਼ ਵੀ ਸਾਡੇ ਕੋਲ ਮਹਿੰਗਾ ਹੈ, ਐਮਰਲਡ ਇਹ ਵੀ ਸਾਡੇ ਕੋਲ ਕਾਫੀ ਕੋਸਟਲੀ ਨੇ। ਸੋ ਇਹਨਾਂ ਨੂੰ ਅਸੀਂ ਜੈਮਸ ਵੀ ਬੋਲ ਦਿੰਦੇ ਹਾਂ। ਸੋ ਨੇਮ ਦੀ ਹਾਰਡੈਸਟ ਸਬਸਟੈਂਸ ਔਨ ਦੀ ਅਰਥ, ਦੈਟ ਇਜ਼ ਡਾਇਮੰਡ। ਸੋ ਗੋਲਡ ਐਂਡ ਸਿਲਵਰ ਆਲਸੋ ਆ ਮਿਨਰਲ। ਸੋ ਹਾਰਡੈਸਟ ਸਬਸਟੈਂਸ ਸਾਡੇ ਕੋਲ ਕਿਹੜਾ ਹੈ? ਡਾਇਮੰਡ ਹੈ। ਡਾਇਮੰਡ ਇਜ਼ ਅ ਹਾਰਡੈਸਟ ਨੈਚੁਰਲ ਸਬਸਟੈਂਸ ਔਨ ਦੀ ਅਰਥ। ਉਸ ਤੋਂ ਬਾਅਦ ਸਾਡੇ ਕੋਲ ਗੋਲਡ ਐਂਡ ਸਿਲਵਰ, ਇਹ ਵੀ ਸਾਡੇ ਕੋਲ ਮਿਨਰਲਸ ਨੇ ਜਿਹੜੀਆਂ ਅਰਥ ਕਰਸਟ ਦੇ ਵਿੱਚੋਂ ਨਿਕਲਦੀਆਂ ਨੇ। ਫॉर what purpose it is used? It is used for making a jewelry. So we have already read some minerals are essential part of our diet. These are known as dietary minerals। ਅਸੀਂ ਲਾਸਟ ਪ੍ਰੀਵੀਅਸ ਚੈਪਟਰਸ ਪੜ੍ਹ ਚੁੱਕੇ ਹਾਂ ਕਿ ਕਾਫੀ ਸਾਰੀਆਂ ਮਿਨਰਲਸ ਸਾਨੂੰ ਸਾਡੇ ਕੋਲ ਬੈਲੈਂਸ ਡਾਈਟ ਦੇ ਵਿੱਚ ਵੀ ਰਿਕੁਆਇਰਡ ਹੁੰਦੀਆਂ ਨੇ, ਜਿਵੇਂ ਬੋਨਸ ਹੋ ਗਈਆਂ ਉਹਨਾਂ ਲਈ ਕੈਲਸ਼ੀਅਮ, ਦੈਨ ਫਾਸਫੋਰਸ, ਪੋਟਾਸ਼ੀਅਮ, ਆਇਓਡੀਨ, ਆਇਰਨ। ਦੇ ਪਲੇ ਐਨ ਇੰਪੋਰਟੈਂਟ ਰੋਲ ਇਨ ਆਰ diet and in our body to perform various functions. So some minerals are simple and some are complex and some are easily found and some are very rarely found. ਕੁਛ ਕੁ ਸਾਡੇ ਕੋਲ ਸਿੰਪਲ ਹੁੰਦੀਆਂ ਨੇ, ਕੁਛ ਕੁ ਸਾਡੇ ਕੋਲ ਬਹੁਤ ਜ਼ਿਆਦਾ ਕੰਪਲੀਕੇਟਡ ਹੁੰਦੀਆਂ ਨੇ, ਕੁਛ ਕੁ ਈਜ਼ਲੀ ਫਾਊਂਡ ਹੋ ਜਾਂਦੀਆਂ ਨੇ, ਬਟ ਕੁਛ ਕੁ ਬਹੁਤ ਲੈਸ ਅਮਾਊਂਟ ਦੇ ਵਿੱਚ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ। ਫੋਰ ਐਗਜ਼ਾਮਪਲ ਗੋਲਡ, ਕਾਪਰ, ਅਲਮੀਨੀਅਮ, ਆਇਰਨ, ਮੈਗਨੇਟਾਈਟ ਆਰ ਦੀ ਸਮ ਮੈਟੈਲਿਕ ਮਿਨਰਲਸ। ਇਹ ਸਾਡੇ ਕੋਲ ਮੈਟਲ ਮਿਨਰਲਸ ਨੇ। ਮਾਈਕਾ, ਕੈਲਸਾਈਟ, ਜਿਪਸਮ ਐਂਡ ਫੈਲਸਪੇਅਰ, ਇਹ ਨੋਨ ਮੈਟੈਲਿਕ ਮਿਕਸ ਸਾਡੇ ਕੋਲ ਮਿਨਰਲਸ ਨੇ। ਸੋ ਮੈਟੈਲਿਕ ਸਾਡੇ ਕੋਲ ਮਿਨਰਲਸ ਕਿਹੜੀਆਂ ਨੇ? ਗੋਲਡ, ਕਾਪਰ, ਅਲਮੀਨੀਅਮ, ਆਇਰਨ ਐਂਡ ਮੈਗਨੇਟਾਈਟ। ਸੋ ਇਹ ਸਾਡੇ ਕੋਲ ਕੁਐਸਚਨ ਬਣ ਸਕਦਾ, ਨੇਮ ਦੀ give the some example of metallic minerals, gold, copper, silver, aluminium, iron, magnetite। ਇਹ ਆਇਰਨ ਦੀ ਸਾਡੇ ਕੋਲ ਮਿਨਰਲ ਹੈ। ਸੋ ਇਸੇ ਤਰ੍ਹਾਂ ਨੇਮ give some example of non metallic minerals, mica, calcite and gypsum, feldspar, ਇਹ ਸਾਡੇ ਕੋਲ non metallic minerals ਨੇ।
ਸੋ ਨੈਕਸਟ ਹੈ ਸਾਡੇ ਕੋਲ ਸਮ ਮਿਨਰਲਸ ਆਰ ਅਟਰੈਕਟ ਟੂ ਆਇਰਨ ਆਬਜੈਕਟਸ, ਮਤਲਬ ਕਿ ਆਪਣੇ ਵੱਲ ਨੂੰ ਅਟਰੈਕਟ ਕਰਦੀਆਂ ਨੇ। ਸੋ ਦੀਜ਼ ਆਰ ਕੋਲਡ ਮੈਗਨੈਟਿਕ ਮਿਨਰਲਸ। ਕੁਛ ਸਾਡੇ ਕੋਲ ਜਿਹੜੀਆਂ ਹੈਗੀਆਂ ਨੇ ਮਿਨਰਲਸ ਉਹ ਆਪਣੇ ਵੱਲ ਆਇਰਨ ਆਬਜੈਕਟਸ ਨੂੰ ਅਟਰੈਕਟ ਕਰਦੀਆਂ, ਦਾ ਮਤਲਬ ਉਹਨਾਂ ਦੇ ਵਿੱਚ ਮੈਗਨੈਟਿਕ ਪ੍ਰੋਪਰਟੀਜ਼ ਹੁੰਦੀਆਂ ਨੇ। ਸੋ ਮੈਗਨੇਟਾਈਟ ਇਹ ਸਾਡੇ ਕੋਲ ਐਗਜ਼ਾਮਪਲ ਹੈ ਜਿਹੜੀ ਨੈਚੁਰਲ ਮੈਗਨੇਟ ਦੇ ਤੌਰ 'ਤੇ। ਲੀਜੈਂਡ ਸੇਜ਼ ਇਟ ਵਾਜ਼ ਡਿਸਕਵਰਡ ਬਾਏ ਸੈਫਰਡ ਫਰੋਮ ਗ੍ਰੀਸ ਮੈਗਨੀਜ਼, ਇਸ ਕਰਕੇ ਇਹਦਾ ਨਾਮ ਕੀ ਪਿਆ ਮੈਗਨੇਟਾਈਟ। ਸੋ ਵਟ ਇਜ਼ ਅ ਮੈਗਨੇਟ? ਅ ਮੈਗਨੇਟ ਵੈਨ ਹੈਂਗਡ ਇਟ ਆਲਵੇਜ਼ ਅਲਾਈਨ ਅਲੋਂਗ ਦੀ ਨੌਰਥ ਸਾਊਥ ਡਾਇਰੈਕਸ਼ਨ ਆਫ ਦੀ ਅਰਥ। ਕਦੇ ਵੀ ਅਸੀਂ ਕਿਸੇ ਮੈਗਨੇਟ ਨੂੰ ਲਟਕਾਉਂਦੇ ਹਾਂ ਤਾਂ ਹਮੇਸ਼ਾ ਸਾਡੇ ਕੋਲ ਉਹ ਨੌਰਥ ਸਾਊਥ ਡਾਇਰੈਕਸ਼ਨ ਨੂੰ ਰਿਪਰਜੈਂਟ ਕਰਦਾ ਵਾ ਅਰਥ ਦੀ ਨੂੰ। ਸੋ ਦੀ ਫੇਸ ਆਫ ਦੀ ਮੈਗਨੇਟ ਟੁਵਰਡਸ ਦੀ ਅਰਥਸ ਨੌਰਥ ਪੋਲ is called north pole of the magnet, and the face of the magnet towards the earth south is called south pole of the magnet। means ਜੇ ਅਸੀਂ ਇੱਕ ਹੈਂਗ ਕਰਦੇ ਹਾਂ ਮੈਗਨੇਟ ਨੂੰ ਤਾਂ ਸਾਡੇ ਕੋਲ ਜਿਹੜਾ ਅਰਥ ਦੇ ਨਾਰਥ ਵੱਲੇ ਨੂੰ ਸਾਡੇ ਕੋਲ ਪੁਆਇੰਟ ਆਊਟ ਕਰਦਾ ਉਹ ਸਾਡੇ ਕੋਲ ਨਾਰਥ ਪੋਲ ਹੈ ਮੈਗਨੇਟ ਦਾ। ਜਿਹੜਾ ਸਾਊਥ ਦੇ ਅਰਥ ਦੇ ਸਾਊਥ ਵਾਲੇ ਪਾਸੇ ਨੂੰ ਸਾਡੇ ਕੋਲ ਇੰਡੀਕੇਸ਼ਨ ਦਿੰਦਾ ਦੈਟ ਇਜ਼ ਕਾਲਡ ਸਾਊਥ ਪੋਲ ਆਫ ਦੈਟ ਮੈਗਨੇਟ। ਸਮ ਮੈਗਨੇਟਸ ਆਰ ਬਾਏ ਮੈਨ ਮੇਡ। ਸੋ ਕੁਛ ਕੁ ਮੈਗਨੇਟ ਆ ਜਿਹੜੇ ਹਿਊਮਨਸ ਨੇ ਸਿੰਥੇਸਾਈਜ਼ ਕੀਤੇ ਨੇ ਸਾਡੇ ਕੋਲ। ਸੋ ਦਿਸ ਇਜ਼ ਯੋਰ ਚੈਪਟਰ। ਇਫ ਯੂ ਹੈਵ ਐਨੀ ਡਾਊਟ ਅਪ ਟੂ ਹੇਅਰ in this chapter you can call me anytime. If you have if you don't call me, you send message to me in any topic if you have doubt. Also you underline the lines all you see watch in the video. So try to solve the back exercise of this chapter. Thank you.